तो दोस्तों क्या जानना है, जस्ट लाइक ए नंबर ते वर्ल्ड दे विचों मैं 53 साल दी उम्र दे विच दो गोल्ड मेडल वो भी दो दिनां दे विच लिया के एक रिकॉर्ड बनाया सी। अगले दिन ही एक होर उत्थे कंपीटीशन वर्ल्ड कप हो रहा सी, उहदे विच भी मैं सर नूं पुछिया, सर कहिंदे हुण गए तां होए आ तुसीं उह वी लैके आउणा। ते दूसरे दिन भी मैं पूरी मेहनत लाई, उत्थे गोरियां ने बल्ले बल्ले करके वो माहौल बनाता सी, ते मैं भी फिर पग बन के उत्थे जकारे छड्डे सी। इस फैडरेशन दे विच जो रिकॉर्ड रजिस्टर्ड होंदे आ ते इत्थों ही असीं अगे ओलंपिया लई भी क्वालीफाई कर सकदे आ। इत्थे जाके फिर मैं नैशनल रिकॉर्ड 200 किलो दा सी, 2019 दे विच किसे ने बनाया सीगा, ओह रिकॉर्ड मैं बड़े फर्क नाल 240 किलो दी लिफ्ट ला के इत्थे तोड़िया। नमस्ते, सत श्री अकाल आप दोस्तों, मैं थोड़ा दोस्त हरदीप दुआ और तुसी देख रहे हो लुधियाना लाइव। सो दोस्तों क्या जाता है, जस्ट लाइक ए नंबर, जिसनों लैके समय समय से बहुत सारी परसनैलिटीज़ ने इस चीज़ को सच भी किया। अगर बॉलीवुड की गल करिए, अक्सर रेखा या अमिताभ बच्चन अक्सर शो देखते हैं और तुम देख लो कि इस उम्र के इन्ने ज़्यादा फिट है और कह लो कि ज़्यादा जो कह लो कि नैक्सट जनरेशन भी जो इस टाइम टक्कर दे रहे हैं। उसको लैके अगर गल करिए लुधियाना शहर की, तो स्पोर्ट्स भी इस समय पिछे नहीं है, पंजाब के बहुत ज़्यादा गभरू जोड़े है, भावें हॉकी के भावें फुटबॉल भावें कह सकते हो कि क्रिकेट भी हम जो पंजाब का नाम रोशन कर रहे हैं। लेकिन वही गल है कि जिस तरह मैं शुरुआत की जस्ट लाइक ए नंबर, तो उसमें जो करने वास्ते बहुत ज़्यादा कठिन जी है परिश्रम करना पैंता। अक्सर कहा जाता है कि जो अक्सर 60 साल साढ़े खुद के फादर अगर 60 साल के हो जाते हैं, कहते हैं कि डैड तुम हूँ रिलैक्स कर लो, तुम बहुत ज़्यादा मेहनत कर ली है, तो हूँ थोड़ी जी उम्र हैगी फ्रीडम है, तुम कितने जा सकते हो, घूम फिर भी सकते हैं। लेकिन इस उम्र के गल करिए कि कोई परसन जरा वै एक नहीं दो नहीं बल्कि तीन तीन चार चार बार जाके गोल्ड मैडल हासिल कर रहे हो। तुम दस कि मैं जस्ट जी उम्र हैगी 57 ईयर की हैगी, उसके नाल तुम दसदा कि हाल ही ही कह लो कि बैक टू बैक जो इन्होंने मैडल हासिल किए हैं ने, तो साढ़े गल कर मौजूद ने इसमें अवतार सिंह जी, तो स्वागत करते हैं इन्हों का। सत श्रीकाल सर, वेलकम टू लुधियाना लाइव। सत श्रीकाल जी, थोड़ा भी बहुत बहुत धन्यवाद जी। सो बहुत बहुत मुबारक सर, तुम बैक टू बैक जो मैडल हासिल कर रहे हैं कि यूक्रेन की थाईलैंड के नाल ही, हूँ फाइनली तुम रशिया तो मैडल जीत के आ रहे हो, कि लग रहा है ये प्राप्ति? मैं अज तो 10 साल पहला भी कर सकता सी, लेकिन उस टाइम मैनू किसी का सहयोग नहीं सीगा, मैं मेहनत तो पहलों तो ही करदा, लेकिन कोई भी चीज़ अजकल बाजार दे विच बिकदी आ तां जे पालिश होई आ तां ही बिकूगी। मैनूफैक्चरिंग तो वधिया हो जाती है, उन्हों पालिश करन लई भी कोई इंसान चाहीदा, तो मैनू चरणजीत सर उस पालिश करन दे रूप दे विच मिले 2019 दे विच। इन्हां ने मेरी फाइनैंशियली मदद की, मैनू बाहर जाने लई खर्चा लाया, ते मैं भी फिर कोई पिछे नहीं हटिया, मैं भी उस चीज़ का मुल तारिया, ते वर्ल्ड दे विचों मैं 53 साल की उम्र दे विच दो गोल्ड मैडल वह भी दो दिन दे विच लिया के एक रिकॉर्ड बनाया सी, और इंडिया का सब तो पहला 50+ एज का गोल्ड मैडल वर्ल्ड का मेरे नौ ही सीगा। तुहाडे नाल सीगा, कित्थे होया सी ते किन्नियां टीमां ने उस समय हिस्सा लिया सी जदों तुसीं इह प्राप्त कीता? उस टाइम 2019 दे विच यूक्रेन दे विच होया सी, उस टाइम भी काफ़ी कंट्रियां आईया हुई सीगियां। कहिड़ा साल उस समय? ਉਹ ਸੀਗਾ 7 ਦਸੰਬਰ 2019। ਇਹ 2019 ਦਾ ਆਈ ਥਿੰਕ ਦੌਰ ਕੋਵਿਡ ਵਾਲਾ ਸਮਾਂ ਚੱਲ ਰਿਹਾ ਸੀ, ਉਸ ਤੋਂ ਬਾਅਦ ਕੋਵਿਡ ਆਇਆ ਜੀ। ਉਹ ਦਸੰਬਰ 1 ਦਸੰਬਰ ਨੂੰ ਮੈਂ ਏਸ਼ੀਆ 'ਚ ਬ੍ਰੌਂਜ਼ ਮੈਡਲ ਲਿਆ ਸੀ, ਉੱਥੋਂ ਹੀ ਮੇਰੀ ਸਿਲੈਕਸ਼ਨ ਹੋਈ ਸੀ। ਇੱਕ ਹਫ਼ਤੇ ਦੇ ਵਿੱਚ ਐਟ ਏ ਟਾਈਮ ਮੇਰੇ ਕੋਲ 1 ਰੁਪਈਆ ਵੀ ਨਹੀਂ ਸੀਗਾ, ਤਾਂ ਮੇਰੇ ਚਰਨਜੀਤ ਸਰ ਨੇ ਕਿਹਾ ਤੁਸੀਂ ਜਾਣਾ ਹੀ ਜਾਣਾ, ਇਹਨਾਂ ਨੇ ਮੇਰੀ ਟਿਕਟ ਦਾ ਇੰਤਜ਼ਾਮ ਕੀਤਾ, ਸਭ ਕੁਝ ਕੀਤਾ, ਅਤੇ 7 ਦਸੰਬਰ 2019 ਨੂੰ ਵਰਲਡ ਕੱਪ ਉੱਥੇ ਮੈਂ ਗੋਲਡ ਮੈਡਲ ਲਿਆ, ਅਤੇ ਅਗਲੇ ਦਿਨ ਹੀ ਇੱਕ ਹੋਰ ਉੱਥੇ ਕੰਪੀਟੀਸ਼ਨ ਵਰਲਡ ਕੱਪ ਹੋ ਰਿਹਾ ਸੀ, ਉਹਦੇ ਵਿੱਚ ਵੀ ਮੈਂ ਸਰ ਨੂੰ ਪੁੱਛਿਆ, ਸਰ ਕਹਿੰਦੇ ਹੁਣ ਗਏ ਤਾਂ ਹੋਏ ਆ ਤੁਸੀਂ ਉਹ ਵੀ ਲੈ ਕੇ ਆਉਣਾ, ਅਤੇ ਦੂਸਰੇ ਦਿਨ ਵੀ ਮੈਂ ਪੂਰੀ ਮਿਹਨਤ ਲਾਈ, ਉੱਥੇ ਗੋਰਿਆਂ ਨੇ ਬੱਲੇ ਬੱਲੇ ਕਰਕੇ ਉਹ ਮਾਹੌਲ ਬਣਾਤਾ ਸੀ, ਅਤੇ ਮੈਂ ਵੀ ਫਿਰ ਪੱਗ ਬੰਨ ਕੇ ਉੱਥੇ ਜਕਾਰੇ ਛੱਡੇ ਸੀ, ਮੇਰੀ ਵੀਡੀਓ ਪਈਆਂ ਬੋਲੇ ਸੋ ਉਹਨੇ ਹਾਲ ਦੇ ਜਕਾਰੇ ਛੱਡੇ, ਅਤੇ ਉਹਦਾ ਜਵਾਬ ਗੋਰਿਆਂ ਨੇ ਦਿੱਤਾ ਸੀਗਾ, ਉਹ ਸਭ ਤੋਂ ਵੱਡੀ ਪ੍ਰਾਪਤੀ ਸੀ ਮੇਰੀ। ਉੱਥੇ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਸਮੇਂ ਸਮੇਂ 'ਤੇ ਗੋਲਡ ਮੈਡਲ ਹਾਸਿਲ ਕੀਤੇ ਹੈਗੇ ਨੇ, ਕੋਈ ਵੀ ਚੀਜ਼ ਸੌਖੀ ਨਹੀਂ ਹੁੰਦੀ, ਅਗਰ ਟੀਮਾਂ ਦੀ ਗੱਲ ਕਰੀਏ ਕਿਸ ਪ੍ਰਕਾਰ ਦੇ ਕਿੰਨੀਆਂ ਟੀਮਾਂ ਕਿੱਥੇ ਕਿੱਥੇ ਹਿੱਸਾ ਲੈ ਰਹੀਆਂ ਸੀ ਉਸ ਦੌਰਾਨ? ਉਸ ਤੋਂ ਬਾਅਦ ਜੀ ਹੁਣ ਜੋ ਅੱਜ ਦੀ ਅਚੀਵਮੈਂਟ ਆ ਮੇਰੀ ਇਹ, ਮੈਂ 1 ਮਹੀਨਾ ਪਹਿਲਾਂ ਥਾਈਲੈਂਡ ਪਾਵਰ ਲਿਫਟਿੰਗ ਦੇ ਵਿੱਚ ਵਰਲਡ ਕੱਪ ਖੇਡਣ ਗਿਆ ਸੀ, ਗੋਲਡ ਮੈਡਲ ਲੈ ਕੇ ਆਇਆ ਉੱਥੋਂ ਮੈਂ। ਉਸ ਤੋਂ ਬਾਅਦ ਫਿਰ ਉੱਥੇ ਮੇਰਾ ਨੈਸ਼ਨਲ ਕਾਰਡ ਮੈਨੂੰ ਪਤਾ ਨਹੀਂ ਸੀ ਕਿੰਨਾ, ਅਤੇ ਉੱਥੋਂ ਮੇਰੀ ਜੋ ਸਿਲੈਕਸ਼ਨ ਹੋਈ ਸੀ IPL ਵਰਲਡ ਕੱਪ ਹੋਣਾ ਸੀ ਮਾਸਕੋ ਜੀ, ਅਤੇ ਇਸ ਫੈਡਰੇਸ਼ਨ ਦੇ ਵਿੱਚ ਜੋ ਰਿਕਾਰਡ ਰਜਿਸਟਰਡ ਹੁੰਦੇ ਆ, ਅਤੇ ਇੱਥੋਂ ਹੀ ਅਸੀਂ ਅੱਗੇ ਓਲੰਪੀਆ ਲਈ ਵੀ ਕੁਆਲੀਫਾਈ ਕਰ ਸਕਦੇ ਹਾਂ, ਤੋ ਸਰ ਨੇ ਕਿਹਾ ਤੁਸੀਂ ਪਿਛਲੇ ਮਹੀਨੇ ਵੀ ਗਏ ਹੋ ਹੁਣ ਵੀ ਜਾਓ,
ਤੁਸੀਂ ਇਹ ਜ਼ਰੂਰ ਜਾਓ ਅਤੇ ਇੱਥੇ ਜਾ ਕੇ ਫਿਰ ਮੈਂ ਨੈਸ਼ਨਲ ਰਿਕਾਰਡ 200 ਕਿਲੋ ਦਾ ਸੀ 2019 ਦੇ ਵਿੱਚ ਕਿਸੇ ਨੇ ਬਣਾਇਆ ਸੀਗਾ, 9 ਤਾਂ ਮੈਂ ਖੈਰ ਕਿਸੇ ਦਾ ਨਹੀਂ ਲਊਂਗਾ, ਅਤੇ ਉਹ ਰਿਕਾਰਡ ਮੈਂ ਵੱਡੇ ਫਰਕ ਨਾਲ 240 ਕਿਲੋ ਦੀ ਲਿਫਟ ਲਾ ਕੇ ਇੱਥੇ ਤੋੜਿਆ ਅਤੇ ਆਪਣੇ 9 ਕੀਤਾ, ਅਤੇ ਉਸੇ ਬੇਸ 'ਤੇ ਮੈਂ ਹੁਣ ਅਮੈਰੀਕਾ ਦੇ ਵਿੱਚ ਓਲੰਪੀਆ ਲਈ ਵੀ ਕੁਆਲੀਫਾਈ ਕਰੂੰਗਾ। ਉਹਦੇ ਲਈ ਮੈਨੂੰ ਐਪਲੀਕੇਸ਼ਨ ਦੇਣੀ ਪਊਗੀ, ਉਹਦੇ ਕਾਫੀ ਅੱਗੇ ਹੁੰਦਾ ਕਾਰਵਾਈ ਹੁੰਦੀ ਆ, ਅਤੇ ਮੈਨੂੰ ਪੂਰੀ ਉਮੀਦ ਆ ਕਿ ਮੈਂ ਮੇਰਾ ਵੀਜ਼ਾ ਲੱਗ ਗਿਆ ਤਾਂ ਮੈਂ ਉੱਥੇ ਵਰਲਡ ਰਿਕਾਰਡ ਹੈਗਾ 275 ਕਿਲੋ ਦਾ, ਉਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੈਂ ਠੋਕ ਕੇ ਕਹਿ ਸਕਦਾ ਕਿ ਮੈਂ ਅੱਜ ਵਾਅਦਾ ਕਰਦਾ, ਜਿਵੇਂ ਮੈਂ ਇੱਥੇ ਕਹਿ ਕੇ ਗਿਆ ਸੀ ਕਿ ਮੈਂ ਰਿਕਾਰਡ ਬਣਾ ਕੇ ਆਊਂ, ਨੈਸ਼ਨਲ ਰਿਕਾਰਡ ਬਣਾਇਆ, ਅਤੇ ਉੱਥੇ ਵੀ ਮੈਂ ਵਰਲਡ ਰਿਕਾਰਡ ਬਣਾ ਕੇ ਹੀ ਆਊਂਗਾ ਜੇਕਰ ਜਿੰਦਾ ਰਿਹਾ। ਜਿੱਦਾਂ ਤੁਸੀਂ ਕਿਹਾ ਕਿ ਮਾਸਕੋ ਦੇ ਵਿੱਚ ਕਹਿ ਲਓ ਕਿ ਰਸ਼ੀਆ ਦੇ ਵਿੱਚ ਬਹੁਤ ਸਾਰੇ ਜਿਹੜੇ ਗੋਰੇ ਵੀ ਉੱਥੇ ਆਏ ਸੀਗੇ, ਤੁਹਾਡੇ ਤੋਂ ਇਲਾਵਾ ਕਿਹੜੀ ਕਿਹੜੀ ਕੰਟਰੀਆਂ ਤੋਂ ਲੋਕ ਉੱਥੇ ਗਏ ਸੀ? ਤੁਸੀਂ ਹਿੰਦੁਸਤਾਨ ਤੋਂ ਪੰਜਾਬ ਨੂੰ ਬਿਲੋਂਗ ਕਰਦੇ ਸੀਗੇ, ਇੱਦਾਂ ਕਿਹੜੀ ਕਿਹੜੀ ਕੰਟਰੀਆਂ ਤੋਂ ਲੋਕ? ਉਹਦੇ ਵਿੱਚ ਆਲ ਯੂਰਪ ਅਤੇ ਰਸ਼ੀਅਨ ਕੰਟਰੀ ਸੀਗੇ, ਦੇਸ਼ ਬੜੇ ਇੱਦਾਂ ਦੇ ਆ, 9 ਆਉਂਦੇ ਨਹੀਂ ਉਹਨਾਂ ਦੇ, ਕਿਰਗਿਜ਼ਸਤਾਨ ਪਤਾ ਨਹੀਂ ਕੀ ਕੀ ਕੁਛ ਹੋਰ ਇੱਦਾਂ ਦੇ ਨਾਂ ਨੇ, 12 ਜਾਂ 13 ਕੰਟਰੀ ਸੀਗੇ, ਅਤੇ ਮੇਰੀ ਕੈਟਾਗਰੀ ਦੇ ਵਿੱਚ 13-14 ਪਹਿਲਵਾਨ ਸੀਗੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਹਰਾ ਕੇ 240 ਕਿਲੋ ਦੀ ਲਿਫਟ ਲਾ ਕੇ ਮੈਂ ਗੋਲਡ ਮੈਡਲ ਲਾ ਕੇ ਵਰਲਡ ਚੈਂਪੀਅਨ ਬਣਿਆ, ਅਤੇ ਜਿੰਨੇ ਵੀ ਮਾਸਟਰ ਕੈਟਾਗਰੀ ਦੇ ਵਿੱਚ ਸੀਗੇ 40+ 50+ 60+ ਉਹ ਸਾਰਿਆਂ ਦੇ ਵਿੱਚੋਂ ਵੀ ਮੇਰੀ ਸੈਕਿੰਡ ਪਲੇਸ ਆਈ ਹੈ। ਇੱਕ ਮੇਰਾ ਗੋਲਡ ਮੈਡਲ ਆਇਆ, ਉਹ ਮੇਰਾ ਆਪਣੀ ਕੈਟਾਗਰੀ 'ਚੋਂ, ਇਹ ਮੇਰਾ ਆਲ ਓਵਰ ਦੇ ਵਿੱਚੋਂ ਵੀ ਸਿਲਵਰ ਮੈਡਲ ਆਇਆ ਜੀ। ਬਿਲਕੁਲ ਕਹਿ ਸਕਦੇ ਹੋ ਕਿ ਕਹਿੰਦੇ ਹਮੇਸ਼ਾ ਪਾਸਟ ਟੂ ਫਿਊਚਰ ਜਿਹੜਾ ਵਾ ਬੈਕ ਟੂ ਬੈਕ ਹਮੇਸ਼ਾ ਇਨਸਾਨ ਨੂੰ ਯਾਦ ਰੱਖਣਾ ਚਾਹੀਦਾ, ਕਿਉਂਕਿ ਕਹਿੰਦੇ ਨੇ ਕਿ ਜਿਹੜੇ ਸਾਡੇ ਸਿਆਣੇ ਆ ਅਕਸਰ ਉਹ ਸਾਨੂੰ ਗੱਲ ਕਹਿੰਦੇ ਨੇ ਕਿ ਪੁੱਤਰ ਜਿਸ ਉਮਰ ਦੇ ਤੂੰ ਨਿਕਲ ਰਿਹਾ ਇਸ ਉਮਰ ਤੋਂ ਅਸੀਂ ਨਿਕਲ ਚੁੱਕੇ ਹੈਗੇ ਆ, ਉਹਨਾਂ ਤੋਂ ਇਸ ਮਤਲਬ ਇਹੀ ਹੁੰਦਾ ਕਿ ਉਹ ਐਕਸਪੀਰੀਅੰਸ ਹੁੰਦਾ ਲਾਈਫ ਦਾ। ਅਤੇ ਮੈਂ ਚਾਹੁੰਦਾ ਕਿ ਤੁਸੀਂ ਸਾਡੇ ਨੌਜਵਾਨ ਨੂੰ ਦੱਸੋ ਕਿ ਜਿਹੜੇ ਕਿ ਐਲਕੋਹਲ ਦਾ ਇੰਨਾ ਚੀਜ਼ਾਂ ਸੇਵਨ ਕਰਦੇ ਨੇ ਅਤੇ ਕਿੰਨੀ ਕੁ ਪਰੇਸ਼ਾਨੀ ਆਉਂਦੀ ਔਰ ਕਿਸ ਤਰ੍ਹਾਂ ਇਸ ਤੋਂ ਨਜਿੱਠਿਆ ਜਾ ਸਕਦਾ, ਕਿਉਂਕਿ ਘਰ ਦੇ ਬਹੁਤ ਜ਼ਿਆਦਾ ਸਮਝਾਉਂਦੇ ਨੇ ਕਿ ਇਹ ਚੀਜ਼ ਮੰਦੀ ਹੈਗੀ ਹੈ, ਇਹਨੂੰ ਇਸਤੇਮਾਲ ਨਹੀਂ ਕਰਨਾ ਚਾਹੀਦਾ। ਮੈਂ ਇੱਕ ਛੋਟੀ ਜਿਹੀ ਗੱਲ ਕਰੂੰ, ਹਨੀ ਹੈਗਾ ਇੱਥੇ? ਹਨੀ ਉਹਨੂੰ ਬੁਲਾ ਕੇ ਲਿਓ। ਮੇਰੇ 2 ਬੇਟੇ ਨੇ ਜੀ। ਜੀ ਅੱਜ ਕੱਲ੍ਹ ਤੁਸੀਂ ਮਾਹੌਲ ਦੇਖਿਆ ਹੋਊਗਾ ਕਿਤੇ ਵਿਆਹ ਸ਼ਾਦੀਆਂ ਪਾਰਟੀਆਂ ਦੇ ਵਿੱਚ ਜ਼ਿਆਦਾਤਰ ਪਿਓ ਪੁੱਤ ਇਕੱਠੇ ਪੈਗ ਲਾਉਂਦੇ ਦੇਖੇ ਹੋਣਗੇ, ਅਤੇ ਮੈਂ ਕੋਚਿੰਗ ਵੀ ਦਿੰਦਾ, ਔਨਲਾਈਨ ਟ੍ਰੇਨਿੰਗਾਂ ਵੀ ਦਿੰਦਾ, ਲੇਕਿਨ ਮੇਰੇ ਤੋਂ ਟ੍ਰੇਨਿੰਗਾਂ ਕਿਉਂ ਲੈਂਦੇ ਨੇ? ਮੈਂ ਆਪਣੇ ਬੇਟੇ ਨਸ਼ਿਆਂ 'ਚ ਨਹੀਂ ਪਾਏ, ਮੈਂ ਦੋਨਾਂ ਨੂੰ, ਇਹ ਮੇਰਾ ਵੱਡਾ ਬੇਟਾ ਹੈ ਬੋਡੀ ਬਿਲਡਰ ਦੇ ਵਿੱਚ ਸਟੇਟ ਚੈਂਪੀਅਨ ਆ, ਅਤੇ ਮੇਰਾ ਛੋਟਾ ਬੇਟਾ ਉਹ ਵਾਲੀਬਾਲ ਦੇ ਵਿੱਚ ਨੈਸ਼ਨਲ ਚੈਂਪੀਅਨ ਮੈਡਲਿਸਟ ਆ ਉਹ, ਅਤੇ ਉਹ ਜਦੋਂ ਗਲ ਦੇ ਵਿੱਚ ਹਾਰ ਨਹੀਂ ਮੈਡਲ ਪਾ ਕੇ ਸਾਡੇ ਮੈਡਲਾਂ ਨਾਲ ਗਲੇ ਭਰ ਜਾਂਦੇ, ਇੰਨੇ ਕੁ ਮੈਡਲ ਪਏ ਨੇ, ਬਾਕੀ ਕੋਈ ਸਰਕਾਰ ਉਹਦਾ ਮੁੱਲ ਨਹੀਂ ਪਾਉਂਦੀ, ਉਹ ਜਦੋਂ ਨਾਲ ਬੈਠੇ ਹੁੰਦੇ ਆ ਨਾ, ਤਾਂ ਮੈਨੂੰ ਉਹ ਸ਼ਰਾਬ ਪੀਣ ਵਾਲਿਆਂ ਨੂੰ ਕਿਤੇ ਵੱਧ ਨਸ਼ਾ ਹੋ ਜਾਂਦਾ। ਆਹ ਮੇਰਾ ਛੋਟਾ ਬੇਟਾ ਵਾਲੀਬਾਲ ਚੈਂਪੀਅਨ ਆ, ਇਹ ਜਦੋਂ ਮੈਂ ਦੋਨਾਂ ਨੂੰ ਇੱਦਾਂ ਫੜ ਕੇ ਖੜਦਾ ਨਾ, ਮੇਰੀਆਂ ਸੱਜੀਆਂ ਖੱਬੀਆਂ ਵਾਹਾਂ, ਅਤੇ ਫਿਰ ਤਾਂ ਸ਼ਰਾਬ ਦੀ ਗੱਲ ਕੋਈ ਕਰੇ ਹੀ ਨਾ, ਇਹਦਾ ਐਡਾ ਕੁ ਨਸ਼ਾ ਆ ਜਾਂਦਾ ਕਿ ਮੈਂ ਲੋਕ ਕਹਿੰਦੇ ਆ ਕਿ ਆਪਣੀ ਪੀੜ੍ਹੀ ਥੱਲੇ ਪਹਿਲਾਂ ਸੋਟਾ ਫੇਰੋ ਫਿਰ ਦੂਜਿਆਂ ਨੂੰ ਸਿੱਖਿਆ ਦੇਵੋ। ਮੈਂ ਕੋਚ ਹਾਂ, ਮੈਂ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇੜਿਆ, ਮੈਂ ਆਪਣੀ ਪੀੜ੍ਹੀ ਨੂੰ ਬਰਾਬਰ ਚੈਂਪੀਅਨ ਬਣਾ ਕੇ ਕਢਾਇਆ, ਇਹ ਬਹੁਤ ਵੱਡੀ ਮਿਸਾਲ ਆ, ਔਰ ਇਹ ਮੇਰੇ ਨਾਲ ਚੈਂਪੀਅਨ ਖੜ੍ਹੇ ਆ, ਅਤੇ ਕੋਈ ਮੈਨੂੰ ਚੈਲੇਂਜ ਨਹੀਂ ਕਰ ਸਕਦਾ ਵੀ ਤੂੰ ਕਿੱਦਾਂ ਸਿੱਖਿਆ ਦਿੰਦਾ, ਔਰ ਮੇਰੇ ਅੱਜ ਤੱਕ ਦੇ ਟ੍ਰੇਨਡ ਕੀਤੇ ਹੋਏ ਜਿੰਨੇ ਵੀ ਨੇ 101% ਰਿਜ਼ਲਟ ਆ, ਔਰ ਨੈਚੁਰਲ ਡਾਇਟ 'ਤੇ ਮੈਂ ਕਿਸੇ ਨੂੰ ਸਟੀਰੋਇਡ ਨਹੀਂ ਕਹਿੰਦਾ, ਉਹ ਫਿਟਨੈਸ ਲਈ ਮੈਂ ਹਰ ਇੱਕ ਨੂੰ ਬੋਲਦਾ ਹੁੰਦਾ। ਹੁਣ ਮੈਂ ਇੱਕ ਇੰਗਲੈਂਡ ਦੇ ਵਿੱਚ ਬੋਡੀ ਬਿਲਡਰ ਤਿਆਰ ਕਰ ਰਿਹਾ, ਉਹ ਵੀ 50 ਏਜ ਦਾ, ਔਰ ਉਹ ਵੀ ਨੈਚੁਰਲ ਦੇ ਵਿੱਚ ਕਰ ਰਿਹਾ, ਔਰ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਔਨਲਾਈਨ ਟ੍ਰੇਨਿੰਗ 'ਤੇ ਇੱਕ ਬੋਡੀ ਬਿਲਡਰ ਤਿਆਰ ਕਰਕੇ ਦਿਖਾਉਂ। ਅੱਛਾ, ਤੁਸੀਂ ਹਮੇਸ਼ਾ ਇਹਨਾਂ ਚੀਜ਼ਾਂ 'ਤੇ ਬਹੁਤ ਵਾਰੀ ਚਰਚਾ ਕੀਤੀ ਕਿ ਡਾਇਟ ਅੱਛੀ ਹੋਣੀ ਚਾਹੀਦੀ, ਡਾਇਟ ਅੱਛਾ ਹੋਣੀ, ਪਰ ਉਸਦੇ ਨਾਲ ਨਾਲ ਤੁਸੀਂ ਇਹ ਵੀ ਦੱਸ ਦਿਓ ਕਿ ਸਾਡੇ ਜ਼ਮਾਨੇ ਦੇ ਵਿੱਚ 2-2 ਕਿਲੋ ਜਿਹੜੇ ਛੋਲੇ ਨੇ ਉਹ ਦਿੱਤੇ ਜਾਂਦੇ ਸੀਗੇ, ਉਸਦੇ ਨਾਲ ਨਾਲ ਦੁੱਧ ਪਿਓਰ ਹੁੰਦਾ ਸੀ, ਪ੍ਰੋਟੀਨ ਲੈਵਲ ਅੱਛਾ ਹੁੰਦਾ ਸੀਗਾ, ਆ ਪਿੰਨੀਆਂ ਪਰੌਂਠੇ ਖਾਂਦੇ ਸੀ ਤਾਂ ਉਹਨੂੰ ਇੱਕ ਵਰਕਆਊਟ ਵੀ ਸਾਡਾ ਉਨਾ ਹੀ ਰਹਿੰਦਾ ਸੀਗਾ ਜਗ੍ਹਾ 'ਤੇ, ਇੰਨੀਆਂ ਚੀਜ਼ਾਂ ਨੂੰ ਲੈਂਦੇ ਸੀਗੇ, ਲੇਕਿਨ ਅੱਜ ਦੇ ਸਮੇਂ ਵਰਕਆਊਟ ਰਿਹਾ ਨਹੀਂ ਗਾ। ਬਿਲਕੁਲ ਜੀ, ਉਦੋਂ ਖੁਰਾਕਾਂ ਸਾਡੀਆਂ ਮੱਝਾਂ ਹੀ 2-2 ਕਿਲੋ ਛੋਲੇ ਖਾ ਜਾਂਦੀਆਂ ਸੀ, ਅੱਜ ਕੱਲ੍ਹ ਜਿਮ ਵਾਲੇ ਕਹਿੰਦੇ ਆ ਜੀ ਇੱਕ ਮੁੱਠੀ ਸਵੇਰੇ ਛੋਲਿਆਂ ਦੀ ਭਿਉਂ ਕੇ ਖਾਓ, ਉਹ ਸਾਡੀਆਂ ਮੱਝਾਂ 2-2 ਕਿਲੋ ਖਾਂਦੀਆਂ ਸੀ, ਤੇ ਉਹ ਜਿਹਾ ਦੁੱਧ ਤੇ ਘਿਓ ਕਿੱਦਾਂ ਦਾ ਹੁੰਦਾ ਹੋਊ, ਉਹ ਅਸੀਂ ਦੁੱਧ ਘਿਓ ਖਾਧਾ, ਅੱਜ ਦੀ ਮੇਰੀ ਇਸ ਉਮਰ ਦੇ ਵਿੱਚ ਉਹੀ ਕੰਮ ਆ ਰਿਹਾ। ਸੋ ਇਸ ਕਰਕੇ ਮੈਂ ਜ਼ਿਆਦਾਤਰ ਮੇਰੀਆਂ ਮਾਵਾਂ ਭੈਣਾਂ ਨੂੰ ਇਹ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਸਵੇਰੇ ਤਲੇ ਹੋਏ ਪਰੌਠੇ ਨਾ ਖਿਲਾਓ, ਇਹ ਨਾ ਕਹੋ ਕਿ ਦੇਸੀ ਘਿਓ ਦੇ ਬਣੇ ਹੋਏ ਨੇ, ਦੇਸੀ ਘਿਓ ਦੀਆਂ ਪੰਜੀਰੀ ਪਿੰਨੀਆਂ ਨਾ ਖਿਲਾਓ, ਕਿਉਂਕਿ ਉਹਨਾਂ ਦੀ ਮਿਹਨਤ ਨਹੀਂ ਹੈਗੀ। ਅਸੀਂ ਹੱਥੀਂ ਕੰਮ ਕਰਦੇ ਸੀ, ਕਦੇ ਅਸੀਂ ਸਕੂਟਰ ਤਾਂ ਦੇਖਿਆ ਨਹੀਂ ਸੀ, ਤੁਰ ਕੇ ਜਾਂਦੇ ਸੀ,
ਸੀ। ਅੱਜ ਕੱਲ੍ਹ ਦੇ ਬੱਚੇ ਘਰੋਂ ਕਾਰ 'ਚ ਨਿਕਲਦੇ ਆ ਅਤੇ ਉਹਨਾਂ 'ਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਅਸੀਂ ਉੱਤਰ ਕੇ ਗੇਟ ਵੀ ਦਰਵਾਜ਼ਾ ਲਾ ਲਈਏ, ਉਹ ਵੀ ਕਹਿੰਦੇ ਆ ਭਈ ਆਹ ਗੇਟ ਲਾ ਲਿਓ ਮੈਂ ਚੱਲਿਆ। ਅਤੇ ਟੋਇਲਟ ਜਾਣਾ ਅਸੀਂ 2-2 ਕਿਲੋਮੀਟਰ ਤੁਰ ਕੇ, ਅੱਜ ਬਿਲਕੁਲ ਹੀ ਕਮਰੇ ਦੇ ਨਾਲ ਹੀ ਆ। ਸੋ ਸਾਡੀ ਸਰੀਰ ਦੀ ਐਕਟੀਵਿਟੀ ਬਿਲਕੁਲ ਹੀ ਹੈ ਨਹੀਂ ਗੀ, ਉੱਪਰੋਂ ਸਾਡੀਆਂ ਉਹ ਖੁਰਾਕਾਂ ਹੈ ਨਹੀਂ ਗੀਆਂ, ਕੈਮੀਕਲ ਪੈਂਦੇ ਨੇ ਸਾਡੀਆਂ ਫਸਲਾਂ ਦੇ ਵਿੱਚ, ਦਵਾਈਆਂ ਪੈਂਦੀਆਂ, ਯੂਰੀਆ ਪੈਂਦਾ। ਸੋ ਮੈਂ ਤਾਂ ਇਹ ਕਹੂੰਗਾ ਜੋ ਅਸੀਂ ਰੋਜ਼ ਦਾ ਖਾਂਦੇ ਹਾਂ ਨਾ, ਘੱਟੋ ਘੱਟ ਉਹਨੂੰ ਹਾਜ਼ਮ ਕਰਨ ਲਈ ਜਿਮ ਜ਼ਰੂਰ ਜਾਓ। ਉਹ ਵੱਡੀ ਗੱਲ ਮੈਂ ਦੇਖੀ ਕਿ ਸਮੇਂ ਸਮੇਂ 'ਤੇ ਤੁਸੀਂ ਤਾਂ ਜਿੱਦਾਂ ਐਕਸਰਸਾਈਜ਼ ਕਰ ਰਹੇ ਸੀ, ਇਸ ਦੇ ਵਿੱਚ ਤੁਸੀਂ ਕਿਹਾ ਕਿ ਮੇਰੇ 2 ਸਾਲ ਮੈਨੂੰ ਨੁਕਸਾਨ ਵੀ ਹੋਇਆ ਕਿਉਂਕਿ ਮੇਰੀ ਫ੍ਰੈਕਚਰ ਹੋ ਗਿਆ ਮਸਲ ਦਾ। ਬਿਲਕੁਲ ਜੀ, ਮੈਂ ਪਾਵਰ ਲਿਫਟਿੰਗ ਦਾ ਮੇਰਾ ਇੱਕ ਸੁਪਨਾ ਸੀ ਕਿ ਮੈਂ ਬੋਡੀ ਬਿਲਡਿੰਗ 'ਚੋਂ ਚੈਂਪੀਅਨ ਬਣਿਆ ਤਾਂ ਮੈਂ ਪਾਵਰ ਲਿਫਟਿੰਗ 'ਚੋਂ ਵੀ ਵਰਲਡ 'ਚੋਂ ਗੋਲਡ ਮੈਡਲ ਲੈ ਕੇ ਆਵਾਂ। ਅਤੇ ਮੇਰੇ ਇੱਥੇ ਮਸਲ ਬ੍ਰੇਕ ਹੋ ਗਿਆ ਸੀ, ਉਹਨੂੰ ਠੀਕ ਹੋਣ ਲਈ 2 ਸਾਲ ਲੱਗ ਗਏ ਸੀਗੇ। ਅਤੇ 2 ਸਾਲਾਂ ਬਾਅਦ ਫਿਰ ਮਨ 'ਚ ਖਿਆਲ ਆਇਆ ਵੀ ਜਦੋਂ ਇਹ 2 ਸਾਲਾਂ 'ਚ ਠੀਕ ਹੋ ਸਕਦਾ ਅਤੇ ਜੇ ਆਪਾਂ ਸਵੇਰੇ ਆਪਾਂ ਫੇਰ ਪੰਗਾ ਲੈ ਕੇ ਦੇਖਦੇ ਹਾਂ, ਜੇ ਟੁੱਟ ਜੂ ਫਿਰ 2 ਸਾਲਾਂ 'ਚ ਹੋ ਜੂਗਾ। ਪਰ ਨਹੀਂ, ਮਹਾਰਾਜ ਦੀ ਕਿਰਪਾ ਰਹੀ, ਨਹੀਂ ਕੁਛ ਨਹੀਂ ਹੋਇਆ। ਅਤੇ ਮੇਰੇ ਨਾਲ ਮੈਨੂੰ ਚਰਨਜੀਤ ਸਰ ਨੇ ਇੰਨਾ ਕੁ ਹੌਸਲਾ ਦਿੱਤਾ ਕਿ ਤੁਸੀਂ ਇਹਦੇ 'ਚ ਵੀ ਗੋਲਡ ਮੈਡਲ ਲਿਆ ਸਕਦੇ ਹੋ। ਮੈਨੂੰ ਫਾਈਨੈਂਸ਼ਲੀ ਇੰਨੀ ਹੈਲਪ ਕੀਤੀ, ਇਹਨਾਂ ਦਾ ਇੰਨਾ ਸਹਿਯੋਗ ਰਿਹਾ। ਸਭ ਤੋਂ ਵੱਧ ਮੈਨੂੰ ਇਸ ਕਲੱਬ ਦਾ, ਲਾਈਫ ਸਟਾਈਲ ਫਿਟਨੈਸ ਕਲੱਬ ਦਾ, ਵੈਲਨੈਸ ਕੇਅਰ ਕਲੱਬ ਦਾ, ਮੈਨੂੰ ਇਹਨਾਂ ਨੇ ਇੰਨਾ ਕੁ ਪਿਆਰ ਦੇ ਕੇ ਭੇਜਿਆ ਸੀ ਕਿ ਮੈਂ ਇਹਨਾਂ ਦਾ ਮਾਣ ਰੱਖਿਆ ਅਤੇ ਵਰਲਡ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ ਅਤੇ ਨੈਸ਼ਨਲ ਕਾਰਡ ਆਪਦੇ ਨਾਂ ਕੀਤਾ। ਸੋਸ਼ਲ ਮੀਡੀਆ ਦੇ ਹਮੇਸ਼ਾ ਜੰਗ ਚੱਲਦੀ ਰਹਿੰਦੀ ਹੈਗੀ ਹੈ ਕਿ ਅੱਜ ਕੱਲ੍ਹ ਜਿਹੜੇ ਯੂਥ ਸਪੈਸ਼ਲੀ ਇੱਕ ਉਮਰ ਹੁੰਦੀ ਸੀ ਕਿ ਉਦੋਂ ਬਿਮਾਰੀਆਂ BP ਥਾਇਰਾਇਡ ਚੀਜ਼ਾਂ ਜਿਹੜੀਆਂ ਹੁੰਦੀਆਂ ਸੀ ਘੱਟ ਹੁੰਦੀਆਂ ਸੀ ਸ਼ੂਗਰ ਵਰਗੀਆਂ, ਲੇਕਿਨ ਅੱਜ ਦੇ ਸਮੇਂ ਗੱਲ ਕਰੀਏ ਤੇ ਕਹਿ ਲਓ ਕਿ ਜਿਮ ਜਾਣਾ ਵੀ ਖਤਰੇ ਨਾਲੋਂ ਘੱਟ ਨਹੀਂ ਲੱਗਦਾ ਕਿ ਉੱਥੇ ਵੀ ਨੌਜਵਾਨ ਗਿਰ ਜਾਂਦੇ, ਹਾਰਟ ਅਟੈਕ ਹੋ ਜਾਂਦੇ, ਉਹ ਚੀਜ਼ਾਂ ਬਹੁਤ ਦੇਖਣ ਨੂੰ ਮਿਲ ਰਹੀਆਂ ਇਸ ਸਾਲ। ਉਹ ਜੀ ਕੋਚ ਵਧੀਆ ਹੋਣੇ ਚਾਹੀਦੇ ਆ। ਜੇਕਰ ਤੁਸੀਂ ਕੋਈ ਗੇਮ ਕਰਨੀ ਆ, ਇੱਕ ਮਸਲ ਬਣਾਉਣੇ ਆ, ਬੋਡੀ ਬਣਾਉਣੀ ਆ, ਤਾਂ ਤੁਹਾਨੂੰ ਜਿਮ ਦਾ ਕੋਚ ਇੱਕ ਪੜ੍ਹਿਆ ਲਿਖਿਆ ਵਧੀਆ ਹੋਣਾ ਚਾਹੀਦਾ। ਹਾਂ, ਮੈਂ ਤਾਂ ਇਹ ਕਹੂੰਗਾ ਕਿ ਆਪਣੀ ਜ਼ਿੰਦਗੀ ਜੀਣ ਲਈ ਜਿਮ ਲਾਓ, ਰਿਸਕ ਨਾ ਲਓ। ਪ੍ਰੋਫੈਸ਼ਨਲੀ ਜੇ ਕੋਈ ਕਰਦਾ ਵਾ ਤਾਂ ਉਹਦੇ ਲਈ ਪੈਸਾ ਵੀ ਬਹੁਤ ਲੱਗਦਾ ਅਤੇ ਕਿਸੇ ਨੂੰ ਦੇਖ ਕੇ ਵੀ ਉਹਦੀ ਇੰਨੀ ਸੋਹਣੀ ਬੋਡੀ ਆ ਕਿ ਮੈਂ ਵੀ ਉੱਦਾਂ ਦੀ ਬਣਾਵਾਂ, ਉਹਦੇ ਲਈ ਰਿਸਕ ਨਾ ਲਓ ਔਰ ਸਟੀਰੋਇਡ ਨਾ ਲਓ। ਮੈਂ ਤਾਂ ਕਹੂੰਗਾ ਜਿੱਦਾਂ ਚਰਨਜੀਤ ਸਰ ਇੱਥੇ ਟ੍ਰੇਨਿੰਗ ਦਿੰਦੇ ਨੇ, ਸਿਰਫ ਫਿਟਨੈਸ ਦੀ ਟ੍ਰੇਨਿੰਗ ਦਿੰਦੇ ਆ, ਇਹ ਵੀ 50 ਤੋਂ ਸਾਲ ਮੇਰੇ ਖਿਆਲ ਉੱਪਰ ਹੀ ਨੇ, ਯੰਗ ਲੱਗ ਰਹੇ ਨੇ। ਮੇਰੀ ਤਾਂ ਸ਼ਾਇਦ ਚਿੱਟੀ ਦਾੜੀ ਤਾਂ ਬਿਲਕੁਲ ਹੀ ਛੋਟੇ ਜਿਹੇ ਲੱਗ ਰਹੇ ਨੇ। 50 ਸਾਲ ਦੀ ਉਮਰ 'ਚ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਵਧੀਆ ਫਿੱਟ ਰੱਖਿਆ ਅਤੇ ਪੂਰੀ ਦੁਨੀਆ ਨੂੰ ਫਿੱਟ ਰੱਖ ਰਹੇ ਨੇ। ਸੋ ਮੈਂ ਤਾਂ ਇਹੀ ਕਹੂੰਗਾ ਕਿ ਆਪਣੀ ਫਿਟਨੈਸ ਵੱਲ ਧਿਆਨ ਦਿਓ, ਜੋ ਅਸੀਂ ਦਿਨ ਦੇ ਵਿੱਚ ਖਾਂਦੇ ਹਾਂ ਘੱਟੋ ਘੱਟ ਉਹਨੂੰ ਹਾਜ਼ਮ ਕਰਨ ਲਈ ਜਿਮ ਜਾਓ ਤਾਂ ਕਿ ਸਾਡੀ ਉਮਰ ਵਧੇ। ਯੂਥ ਤਾਂ ਕਹਿੰਦਾ ਸਾਨੂੰ ਖਾਣ ਦੇ ਨੇੜੇ ਨੇ, ਅਸੀਂ 2 ਚਮਚੇ ਪ੍ਰੋਟੀਨ ਦੇ ਲੈ ਲੈਣੇ ਅਤੇ ਦੁੱਧ ਪੀ ਲਿਆ ਬਹੁਤ ਸਫੀਸ਼ੈਂਟ ਸਾਡੀ ਜ਼ਿੰਦਗੀ। ਨਹੀਂ ਜੀ, ਉਹ ਤਾਂ ਹਰ ਇੱਕ ਦੀ ਆਪੋ ਆਪਣੀ ਸੋਚ ਆ, ਮੈਂ ਇੰਨੀ ਡੂੰਘਾਈ 'ਚ ਨਹੀਂ ਜਾਊਂਗਾ। ਮੈਂ ਤਾਂ ਇੱਕ ਸੁਨੇਹਾ ਦੇ ਸਕਦਾ ਕਿ ਆਪਣੀ ਸਿਹਤ ਦਾ ਖਿਆਲ ਰੱਖੋ, ਖੁਰਾਕ ਵਧੀਆ ਖਾਓ ਅਤੇ ਵਰਕਆਊਟ ਵਧੀਆ ਕਰੋ। ਤੇ ਹੁਣ ਅੱਗੇ ਫਿਊਚਰ ਕਿਸ ਦਾ ਦੇਖ ਰਹੇ ਹੋ? ਜਿੱਦਾਂ ਤੁਸੀਂ ਕਿਹਾ ਕਿ ਮੇਰੀ ਫਾਈਲ ਅਗਰ ਲੱਗ ਗਈ ਅਮਰੀਕਾ ਦੇ 100% ਮੈਂ ਜਿਹੜਾ ਮੈਡਲ, ਮੈਂ ਤਾਂ ਕਹਿ ਚੁੱਕਿਆ ਜੀ ਮੈਂ ਵਰਲਡ ਰਿਕਾਰਡ ਵੀ ਬਣਾ ਕੇ ਆਊਂਗਾ ਅਤੇ 80 ਸਾਲ ਦੀ ਉਮਰ ਤੱਕ ਮੇਰਾ ਸੁਪਨਾ ਅਤੇ ਮੈਂ ਇੱਦਾਂ ਹੀ ਰਿਕਾਰਡ ਬਣਾਉਂਦਾ ਰਹਾਂ ਅਤੇ ਇੱਦਾਂ ਹੀ ਰਿਕਾਰਡ ਤੋੜਦਾ ਰਹਾਂ। ਬਹੁਤ ਬਹੁਤ ਸ਼ੁਕਰੀਆ ਸਰ। ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਇਹ ਕਹਿਣਾ ਚਾਹਾਂਗਾ ਕਿ ਅਵਤਾਰ ਸਿੰਘ ਵਰਗੇ ਲੋਕ, ਡੈਡੀਕੇਟਡ ਲੋਕ, ਇੰਨੇ ਸਾਲਾਂ ਤੋਂ ਮਿਹਨਤ ਕਰਨ ਵਾਲੇ ਲੋਕ ਅੱਜ ਦੀ ਡੇਟ 'ਚ ਬਹੁਤ ਘੱਟ ਨੇ, ਐਂਡ ਆਪਾਂ ਇਹਨਾਂ ਨੂੰ ਰਿਕੋਗਨਾਈਜ਼ ਕਰਨਾ ਚਾਹੀਦਾ, ਇਹਨਾਂ ਦੀ ਪਹਿਚਾਣ ਦੇਣੀ ਚਾਹੀਦੀ, ਬਿਕੋਜ਼ ਇੱਕ ਦਿਨ ਦੀ ਜਿੱਤ ਨਹੀਂ ਹੈ, ਕਿੰਨੇ ਸਾਲਾਂ ਦੀ ਮਿਹਨਤ ਹੈ, ਔਰ ਬੇਸ਼ੱਕ ਉੱਥੇ 2 ਸੈਕਿੰਡ ਦੇ ਵਿੱਚ ਇਹਨਾਂ ਨੇ ਜਿੱਤਿਆ ਹੈਗਾ, ਬਟ ਇਟਸ ਹਾਰਡ ਵਰਕ ਐਂਡ ਡੈਡੀਕੇਸ਼ਨ, ਐਂਡ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਐਂਡ ਫਿਊਚਰ 'ਚ ਵੀ ਅਸੀਂ ਇਹਨਾਂ ਨੂੰ ਪਹੁੰਚਾਵਾਂਗੇ ਜਿੱਥੇ ਪਹੁੰਚਣਾ ਚਾਹੁੰਦੇ ਨੇ। ਬਾਕੀ ਮੈਂ ਮੇਰੀ ਜੋ ਦਿੱਲੀ ਦੀ ਟੀਮ ਆ, ਜੋ ਫੈਡਰੇਸ਼ਨ ਆ, ਸੁਨੀਲ ਲੋਚਵ ਸਰ, ਉਹ ਸਾਨੂੰ ਬਾਹਰ ਟੀਮ ਲੈ ਕੇ ਗਏ ਸੀਗੇ, ਮੈਂ ਉਸ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ ਅਤੇ ਮੈਂ ਉਸ ਟੀਮ ਨੂੰ ਵੀ ਵਧਾਈ ਦਿੰਦਾ ਕਿ ਸਾਡੀ ਇੰਡੀਆ ਦੀ ਟੀਮ ਆਲ ਵਰਲਡ ਦੇ ਵਿੱਚੋਂ 2nd ਮੈਡਲ ਲੈ ਕੇ ਆਈ ਆ, ਸਿਲਵਰ ਮੈਡਲ ਲੈ ਕੇ ਆਈ ਆ। ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਇਹਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। ਲੁਧਿਆਣਾ ਲਾਈਵ ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ, ਉਹ ਜੁੜੇ ਰਹੋ ਲੁਧਿਆਣਾ ਲਾਈਵ ਦੇ ਨਾਲ।